ਸਤਿ ਸ਼੍ਰੀ ਅਕਾਲ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ ਮੈਂ ਹਾਂ ਰਚਨਾ ਸੇਵਕ ਤੁਸੀਂ ਵੇਖ ਰਹੇ ਹੋ ਟੀਵੀ ਪੰਜਾਬ ਨਜ਼ਰ ਪਾਉਂਦੇ ਹਾਂ ਹੁਣ ਤੱਕ ਦੀਆਂ ਮੁੱਖ ਖਬਰਾਂ ਤੇ ਕੈਨੇਡਾ 'ਚ ਪੜ੍ਹਾਈ ਕਰਨ ਦਾ ਸੁਪਨਾ ਦੇਖ ਰਹੇ ਵਿਦਿਆਰਥੀਆਂ ਨੂੰ ਝਟਕਾ ਸਟੱਡੀ ਵੀਜ਼ਾ 'ਚ 35% ਦੀ ਕਟੌਤੀ ਵਰਕ ਪਰਮਿਟ ਲਈ ਵੀ ਸ਼ਰਤਾਂ ਕੰਜ਼ਰਵੇਟਿਵਾਂ ਦੀ ਚੜ੍ਹਤ ਨੂੰ ਲਿਬਰਲ ਚਾਹੁੰਦੇ ਨੇ ਰੋਕਣਾ ਨਵੇਂ ਸਰਵੇਖਣ 'ਚ ਕੈਨੇਡੀਅਨਾਂ ਦੀ ਸੋਚ ਆਈ ਸਾਹਮਣੇ ਹੈਲੀਕਾਪਟਰ ਹਾਦਸੇ 'ਚ 3 ਲੋਕਾਂ ਦੀ ਮੌਤ 4 ਦੀ ਹਾਲਤ ਗੰਭੀਰ ਬ੍ਰਿਟਿਸ਼ ਕੋਲੰਬੀਆ 'ਚ ਵਾਪਰਿਆ ਦਰਦਨਾਕ ਹੈਲੀਕਾਪਟਰ ਹਾਦਸਾ ਅਤੇ ਕੈਨੇਡਾ 'ਚ ਇੱਕ ਹੋਰ ਪੰਜਾਬੀ ਨੌਜਵਾਨ ਦੀ ਮੌਤ 7 ਮਹੀਨੇ ਪਹਿਲਾਂ ਹੀ ਭੈਣ ਦਾ ਵਿਆਹ ਕਰਕੇ ਗਿਆ ਸੀ ਗੁਰਜੰਟ ਸਿੰਘ ਤੇ ਹੁਣ ਖਬਰਾਂ ਵਿਸਥਾਰ ਨਾਲ ਕੈਨੇਡਾ 'ਚ ਪੜ੍ਹਾਈ ਕਰਨ ਦਾ ਸੁਪਨਾ ਦੇਖ ਰਹੇ ਭਾਰਤੀ ਵਿਦਿਆਰਥੀਆਂ ਲਈ ਬੁਰੀ ਖਬਰ ਆਈ ਹੈ ਕੈਨੇਡਾ ਦੀ ਟਰੂਡੋ ਸਰਕਾਰ ਨੇ ਵਿਦਿਆਰਥੀ ਵੀਜ਼ਾ ਪਰਮਿਟਾਂ ਵਿੱਚ 35% ਕਟੌਤੀ ਕਰਨ ਦਾ ਫੈਸਲਾ ਕਰ ਲਿਆ ਹੈ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਐਲਾਨ ਕੀਤਾ ਕਿ ਕੈਨੇਡਾ ਵਿਦੇਸ਼ੀ ਵਿਦਿਆਰਥੀਆਂ ਦੇ ਪਰਮਿਟਾਂ ਨੂੰ 35% ਤੱਕ ਘਟਾ ਦੇਵੇਗਾ ਇਹ ਸੀਮਾ 2024 ਵਿੱਚ ਪਰਮਿਟਾਂ ਦੀ ਗਿਣਤੀ ਨੂੰ ਘਟਾ ਕੇ 3,64,000 ਕਰ ਦੇਵੇਗੀ ਇਸ ਸਾਲ ਦੇ ਅੰਤ ਵਿੱਚ 2025 ਲਈ ਵੀ ਸੀਮਾ ਦੀ ਦੁਬਾਰਾ ਸਮੀਖਿਆ ਕੀਤੀ ਜਾਵੇਗੀ ਮਿਲਰ ਨੇ ਕਿਹਾ ਕਿ ਇਸ ਦਾ ਅਸਰ ਉਹਨਾਂ ਅਦਾਰਿਆਂ ਤੇ ਪਵੇਗਾ ਜੋ ਵਿਦੇਸ਼ਾਂ ਤੋਂ ਆਉਣ ਵਾਲੇ ਵਿਦਿਆਰਥੀਆਂ ਤੋਂ ਮੋਟੀਆਂ ਫੀਸਾਂ ਵਸੂਲ ਰਹੇ ਨੇ ਅਤੇ ਵਿਦੇਸ਼ੀ ਵਿਦਿਆਰਥੀਆਂ ਦੀ ਗਿਣਤੀ ਵਿੱਚ ਲਗਾਤਾਰ ਵਾਧਾ ਕਰ ਰਹੇ ਨੇ ਤੁਹਾਨੂੰ ਦੱਸ ਦਈਏ ਕਿ ਇਸ ਵਿੱਚ ਮਾਸਟਰਜ਼ ਅਤੇ PhD ਲਈ ਅਪਲਾਈ ਕਰਨ ਵਾਲੇ ਵਿਦਿਆਰਥੀਆਂ ਨੂੰ ਸੀਮਾ ਤੋਂ ਛੋਟ ਦਿੱਤੀ ਜਾਵੇਗੀ ਉਹਨਾਂ ਨੇ ਕਿਹਾ ਕਿ ਉਹ ਆਬਾਦੀ ਦੇ ਆਧਾਰ ਤੇ ਸੂਬੇ ਦੁਆਰਾ ਕੈਪ ਸਪੇਸ ਅਲਾਟ ਕਰਨਗੇ ਭਾਵ ਕੁਝ ਪ੍ਰਾਂਤਾਂ ਵਿੱਚ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਮਨਜ਼ੂਰੀ ਵਿੱਚ ਭਾਰੀ ਕਮੀ ਦੇਖਣ ਨੂੰ ਮਿਲੇਗੀ ਕੈਨੇਡਾ ਸਰਕਾਰ ਨੂੰ ਵਿਦੇਸ਼ੀ ਵਿਦਿਆਰਥੀਆਂ ਦੀ ਵੱਧਦੀ ਗਿਣਤੀ ਕਾਰਨ ਕੈਨੇਡਾ ਦੇ ਕਈ ਸ਼ਹਿਰਾਂ ਵਿੱਚ ਗੈਸਟ ਹਾਊਸਾਂ ਦੀ ਘਾਟ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਕੈਨੇਡਾ ਇਸ ਸਮੇਂ ਘਰਾਂ ਦੀ ਭਾਰੀ ਘਾਟ ਦਾ ਸਾਹਮਣਾ ਕਰ ਰਿਹਾ ਹੈ 2022 ਵਿੱਚ 8,00,000 ਤੋਂ ਵੱਧ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਅਸਥਾਈ ਸਟੱਡੀ ਵੀਜ਼ੇ ਜਾਰੀ ਕੀਤੇ ਗਏ ਸਨ ਮਿਲਰ ਨੇ ਆਖਰੀ ਵਾਰ ਕਿਹਾ ਸੀ ਕਿ 2023 ਦੀ ਗਿਣਤੀ 10 ਸਾਲ ਪਹਿਲਾਂ ਮੰਨੀ ਗਈ ਗਿਣਤੀ ਤੋਂ 3 ਗੁਣਾ ਵੱਧ ਹੈ ਮਿਲਰ ਨੇ ਕਿਹਾ ਕਿ ਬਹੁਤ ਸਾਰੇ ਖੇਤਰਾਂ ਵਿੱਚ ਪੋਸਟ ਸੈਕੰਡਰੀ ਸੰਸਥਾਵਾਂ ਸਾਡੇ ਪ੍ਰਾਂਤਾਂ ਦੁਆਰਾ ਘੱਟ ਫੰਡ ਨੇ ਉਸ ਨੇ ਦੋਸ਼ ਲਾਇਆ ਕਿ ਸੰਸਥਾਵਾਂ ਨੂੰ ਅੰਤਰਰਾਸ਼ਟਰੀ ਵਿਦਿਆਰਥੀਆਂ ਤੋਂ ਉੱਚ ਟਿਊਸ਼ਨ ਫੀਸਾਂ ਵਸੂਲਣ ਲਈ ਉਤਸ਼ਾਹਿਤ ਕੀਤਾ ਜਾ ਰਿਹਾ ਹੈ ਕਿਉਂਕਿ ਉਹਨਾਂ ਕੋਲ ਘਰੇਲੂ ਵਿਦਿਆਰਥੀਆਂ ਲਈ ਟਿਊਸ਼ਨ ਵਧਾਉਣ ਲਈ ਘੱਟ ਛੋਟ ਹੈ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ ਤੇ ਕੈਪ ਲਗਾਉਣ ਦਾ ਵਿਚਾਰ ਮਹੀਨਿਆਂ ਤੋਂ ਘੁੰਮ ਰਿਹਾ ਸੀ ਮਿਲਰ ਨੇ ਕਿਹਾ ਹੈ ਕਿ ਇੱਕ ਸੀਮਾ ਹਾਊਸਿੰਗ ਦੀ ਘਾਟ ਲਈ ਇੱਕ ਆਕਾਰ ਫਿੱਟ ਸਾਰਾ ਹੱਲ ਨਹੀਂ ਹੋਵੇਗੀ ਕਿਉਂਕਿ ਮਹਿੰਗਾਈ ਜਨਤਕ ਰਿਹਾਇਸ਼ ਦੀ ਘਾਟ ਅਤੇ ਨਵੇਂ ਨਿਰਮਾਣ ਵਿੱਚ ਰੁਕਾਵਟਾਂ ਘਾਟ ਨੂੰ ਪ੍ਰਭਾਵਿਤ ਕਰਨ ਵਾਲੇ ਸਾਰੇ ਕਾਰਕ ਨੇ ਮਿਲਰ ਨੇ ਜ਼ੋਰ ਦੇ ਕੇ ਕਿਹਾ ਕਿ ਸੀਮਾ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਸਜ਼ਾ ਦੇਣ ਦਾ ਇਰਾਦਾ ਨਹੀਂ ਹੈ ਜੋ ਇਸ ਦੇਸ਼ ਲਈ ਇੱਕ ਕੀਮਤੀ ਸੰਪਤੀ ਨੇ ਪਰ ਇਹ ਯਕੀਨੀ ਬਣਾਉਣ ਲਈ ਹੈ ਕਿ ਉਹਨਾਂ ਦੇ ਤਜਰਬੇ ਅਤੇ ਸਿੱਖਿਆ ਨੂੰ ਪੂਰਾ ਕੀਤਾ ਜਾਵੇ ਉਸ ਨੇ ਕਿਹਾ ਕਿ ਇਹ ਅਸਵੀਕਾਰਨਯੋਗ ਹੈ ਕਿ ਕੁਝ ਨਿੱਜੀ ਸੰਸਥਾਵਾਂ ਨੇ ਟਿਊਸ਼ਨ ਦੀਆਂ ਕੀਮਤਾਂ ਵਧਾ ਕੇ ਅੰਤਰਰਾਸ਼ਟਰੀ ਵਿਦਿਆਰਥੀਆਂ ਦਾ ਲਾਭ ਲਿਆ ਹੈ ਇੱਕ ਤਾਜ਼ਾ ਸਰਵੇਖਣ ਅਨੁਸਾਰ ਜਿਹੜੇ ਵੋਟਰ ਲਿਬਰਲ ਪਾਰਟੀ ਨੂੰ ਵੋਟ ਕਰਨਾ ਚਾਹੁੰਦੇ ਨੇ ਉਹ ਪਾਰਟੀ ਦੇ ਨਜ਼ਰੀਏ ਤੇ ਆਗੂ ਨਾਲ ਕੋਈ ਸਾਂਝ ਨਹੀਂ ਰੱਖਦੇ ਸਗੋਂ ਉਹ ਨਹੀਂ ਚਾਹੁੰਦੇ ਕਿ ਕੰਜ਼ਰਵੇਟਿਵ ਜਿੱਤਣ ਇਸੇ ਤਰ੍ਹਾਂ ਬਹੁਤੇ ਕੰਜ਼ਰਵੇਟਿਵ ਸਮਰਥਕ ਦੂਜੀ ਤਰ੍ਹਾਂ ਦੀ ਸੋਚ ਰੱਖਦੇ ਨੇ ਐਂਗਸ ਰੀਡ ਇੰਸਟੀਚਿਊਟ ਵੱਲੋਂ 16 ਤੇ 17 ਜਨਵਰੀ ਨੂੰ ਇਸੇ ਸੰਬੰਧ ਵਿੱਚ ਆਨਲਾਈਨ ਸਰਵੇਖਣ ਕਰਵਾਇਆ ਗਿਆ ਇਸ ਸਰਵੇਖਣ ਅਨੁਸਾਰ ਕੈਨੇਡੀਅਨ ਜਨਤਾ ਦੁਬਾਰਾ ਟਰੂਡੋ ਨੂੰ ਚੁਣਨ ਦੇ ਹੱਕ ਵਿੱਚ ਨਹੀਂ ਹੈ ਜਦਕਿ ਕੰਜ਼ਰਵੇਟਿਵ ਦੇ ਮਾਮਲੇ ਵਿੱਚ ਕੈਨੇਡੀਅਨਸ ਦੀ ਸੋਚ ਵੱਖਰੀ ਹੈ 5 ਵਿੱਚੋਂ 3 ਕੰਜ਼ਰਵੇਟਿਵ ਸਮਰਥਕਾਂ ਦਾ ਕਹਿਣਾ ਹੈ ਕਿ ਉਹ ਇਸ ਲਈ ਪਾਰਟੀ ਨੂੰ ਵੋਟ ਕਰਨਾ ਚਾਹੁੰਦੇ ਨੇ ਕਿਉਂਕਿ ਉਹ ਕੰਜ਼ਰਵੇਟਿਵ ਆਗੂ ਪੀਰੇ ਪੋਲੀਵਰ ਨੂੰ ਪਸੰਦ ਕਰਦੇ ਨੇ ਤੇ ਪਾਰਟੀ ਦੀ ਸੋਚ ਨਾਲ ਇਤਫਾਕ ਰੱਖਦੇ ਨੇ ਦੂਜੇ ਪਾਸੇ 5 ਵਿੱਚੋਂ 3 ਲਿਬਰਲ ਸਮਰਥਕਾਂ ਦਾ ਕਹਿਣਾ ਹੈ ਕਿ ਉਹ ਟਰੂਡੋ ਤੇ ਲਿਬਰਲ ਸਰਕਾਰ ਦੀਆਂ ਨੀਤੀਆਂ ਦਾ ਸਮਰਥਨ ਕਰਨ ਦੀ ਥਾਂ ਕੰਜ਼ਰਵੇਟਿਵ ਸਰਕਾਰ ਨੂੰ ਸੱਤਾ ਵਿੱਚ ਆਉਣ ਤੋਂ ਰੋਕਣ ਲਈ ਲਿਬਰਲਾਂ ਦਾ ਸਾਥ ਦੇ ਰਹੇ ਨੇ ਰਿਪੋਰਟ ਵਿੱਚ ਇਹ ਵੀ ਆਖਿਆ ਗਿਆ ਕਿ ਜੇ ਕੰਜ਼ਰਵੇਟਿਵ ਜਿੱਤਦੇ ਨਜ਼ਰ ਆਣਗੇ ਤਾਂ ਬਹੁਤੇ NDP ਵੋਟਰ ਲਿਬਰਲਾਂ ਦੀ ਹਿਮਾਇਤ ਲਈ ਤਿਆਰ ਨੇ NDP ਦੇ 36% ਸਮਰਥਕਾਂ ਦਾ ਕਹਿਣਾ ਹੈ ਕਿ ਕੰਜ਼ਰਵੇਟਿਵਾਂ ਦੀ ਜਿੱਤ ਯਕੀਨੀ ਹੋਣ ਉੱਤੇ ਉਹ NDP ਨੂੰ ਛੱਡ ਕੇ ਲਿਬਰਲਾਂ ਨੂੰ ਵੋਟ ਪਾਉਣਗੇ ਜਦਕਿ 10 ਵਿੱਚੋਂ 3 ਨੇ ਆਖਿਆ ਕਿ ਉਹ ਇਸ ਬਦਲ ਬਾਰੇ ਸੋਚ ਸਕਦੇ ਨੇ ਬਾਕੀ 19% ਦਾ ਕਹਿਣਾ ਹੈ ਕਿ ਅਜਿਹਾ ਕਿਸੇ ਵੀ ਹਾਲ ਸੰਭਵ ਨਹੀਂ ਹੈ ਰਿਪੋਰਟ ਵਿੱਚ ਆਖਿਆ ਗਿਆ ਹੈ ਕਿ ਜੇ ਅਜਿਹਾ ਹੁੰਦਾ ਹੈ ਤਾਂ ਇਹ NDP ਆਗੂ ਜਗਮੀਤ ਸਿੰਘ ਤੇ ਉਹਨਾਂ ਦੀ ਪਾਰਟੀ ਲਈ ਵੱਡਾ ਘਾਟਾ ਹੋਵੇਗਾ 2019 ਤੋਂ 2021 ਤੱਕ NDP ਆਪਣਾ ਸਮਰਥਨ 16 ਤੋਂ 18% ਕਰਨ ਵਿੱਚ ਮਸਾਂ ਕਾਮਯਾਬ ਹੋਈ ਹੈ ਇਸੇ ਤਰ੍ਹਾਂ ਬਲਾਕ ਕਿਊਬੀਕੁਆ ਦੇ ਸੰਭਾਵੀ ਵੋਟਰ ਜਿਹੜੇ ਟੋਰੀਜ਼ ਨੂੰ ਜਿੱਤਣ ਤੋਂ ਰੋਕਣਾ ਚਾਹੁੰਦੇ ਨੇ ਵਿੱਚੋਂ 35% ਦਾ ਕਹਿਣਾ ਹੈ ਕਿ ਉਹ ਆਖਰੀ ਮੌਕੇ ਵੱਖਰੀ ਪਾਰਟੀ ਨੂੰ ਵੋਟ ਪਾ ਸਕਦੇ ਨੇ ਤੇ 19% ਦਾ ਕਹਿਣਾ ਹੈ ਕਿ ਅਜਿਹਾ ਹੋਣ ਦੀ ਸੰਭਾਵਨਾ ਹੋ ਸਕਦੀ ਹੈ ਐਂਗਸ ਰੀਡ ਨੇ ਇਹ ਵੀ ਆਖਿਆ ਕਿ ਜੋ ਲੋਕ ਲਿਬਰਲਾਂ ਨੂੰ ਵੋਟ ਕਰਨ ਦਾ ਫੈਸਲਾ ਕਰਦੇ ਵੀ ਨੇ ਤਾਂ ਵੀ ਲਿਬਰਲ 7% ਦੇ ਫਰਕ ਨਾਲ ਪਿੱਛੇ ਰਹਿਣਗੇ ਇਸ ਦੌਰਾਨ ਇਸ ਤਾਜ਼ਾ ਸਰਵੇਖਣ ਤੋਂ ਇਹ ਵੀ ਸਾਹਮਣੇ ਆਇਆ ਹੈ ਕਿ ਜੇ ਅੱਜ ਚੋਣਾਂ ਹੁੰਦੀਆਂ ਨੇ ਤਾਂ 5 ਵਿੱਚੋਂ 2 ਕੈਨੇਡੀਅਨਸ ਕੰਜ਼ਰਵੇਟਿਵਾਂ ਦਾ ਸਾਥ ਦੇਣਗੇ ਜਦਕਿ 24% ਲਿਬਰਲਾਂ ਦੀ ਹਿਮਾਇਤ ਕਰਨਗੇ
ਪੰਜਾਂ ਵਿੱਚੋਂ ਇੱਕ ਐਨਡੀਪੀ ਦਾ ਸਮਰਥਨ ਕਰੇਗਾ। ਬ੍ਰਿਟਿਸ਼ ਕੋਲੰਬੀਆ ਦੇ ਉੱਤਰ ਵਿੱਚ ਸੋਮਵਾਰ ਦੁਪਹਿਰ ਨੂੰ ਵਾਪਰੇ ਇੱਕ ਹੈਲੀਕਾਪਟਰ ਹਾਦਸੇ ਵਿੱਚ 3 ਲੋਕਾਂ ਦੀ ਮੌਤ ਹੋ ਗਈ, ਜਦੋਂ ਕਿ 4 ਹੋਰਾਂ ਨੂੰ ਗੰਭੀਰ ਹਾਲਤ ਵਿੱਚ ਹਸਪਤਾਲ ਲਿਜਾਇਆ ਗਿਆ। ਇੱਕ ਬਿਆਨ ਵਿੱਚ ਉੱਤਰੀ ਐਸਕੇਪ ਹੈਲੀ ਸਕੀਂਗ ਨੇ ਕਿਹਾ ਕਿ ਸ਼ਾਮ 4 ਵਜੇ ਦੇ ਕਰੀਬ ਟੈਰਿਸ ਦੇ ਉੱਤਰ ਵਿੱਚ ਪਹਾੜਾਂ ਵਿੱਚ ਉਸ ਦਾ ਜਹਾਜ਼ ਹਾਦਸਾਗ੍ਰਸਤ ਹੋ ਗਿਆ, ਜਿਸ ਨਾਲ 3 ਲੋਕਾਂ ਦੀ ਮੌਤ ਹੋ ਗਈ। ਕੰਪਨੀ ਨੇ ਮਰਨ ਵਾਲਿਆਂ ਬਾਰੇ ਕੋਈ ਵਾਧੂ ਵੇਰਵੇ ਨਹੀਂ ਦਿੱਤੇ ਨੇ। ਉੱਤਰੀ ਐਸਕੇਪ ਹੈਲੀ ਸਕੀਂਗ ਦੇ ਪ੍ਰਧਾਨ ਅਤੇ ਜਨਰਲ ਮੈਨੇਜਰ ਜੌਨ ਫੋਰੈਸਟ ਨੇ ਇੱਕ ਬਿਆਨ ਵਿੱਚ ਕਿਹਾ ਕਿ ਸਾਡੇ ਨਾਲ ਸਕੀਂਗ ਕਰਨ ਵਾਲੇ ਮਹਿਮਾਨ ਅਤੇ ਹਰ ਸੀਜ਼ਨ ਵਿੱਚ ਸਾਡੇ ਨਾਲ ਕੰਮ ਕਰਨ ਵਾਲੇ ਕਰਮਚਾਰੀ ਸਾਡੇ ਪਰਿਵਾਰ ਦਾ ਹਿੱਸਾ ਨੇ, ਜੋ ਅਸੀਂ ਮਹਿਸੂਸ ਕਰਦੇ ਹਾਂ ਅਤੇ ਸਾਡੇ ਮਹਿਮਾਨ ਅਤੇ ਸਾਡੇ ਸਟਾਫ ਦੁਆਰਾ ਸਾਂਝੇ ਕੀਤੇ ਗਏ ਦੁੱਖ ਨੂੰ ਸ਼ਬਦਾਂ ਵਿੱਚ ਬਿਆਨ ਕਰਨਾ ਅਸੰਭਵ ਹੈ। ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਇਸ ਬਹੁਤ ਮੁਸ਼ਕਿਲ ਸਮੇਂ ਤੋਂ ਪ੍ਰਭਾਵਿਤ ਲੋਕਾਂ ਦੀ ਗੋਪਨੀਯਤਾ ਦਾ ਸਨਮਾਨ ਕਰੋਗੇ। BC ਐਮਰਜੈਂਸੀ ਹੈਲਥ ਸਰਵਿਸਿਜ਼ ਨੇ ਕਿਹਾ ਕਿ ਉਸਨੂੰ ਸ਼ਾਮ 4:15 ਵਜੇ ਦੇ ਕਰੀਬ ਹਾਦਸੇ ਦੀ ਸੂਚਨਾ ਦਿੱਤੀ ਗਈ ਸੀ, ਜਿਸ ਮਗਰੋਂ ਪੈਰਾਮੈਡਿਕਸ ਨੂੰ 3 ਏਅਰ ਐਂਬੂਲੈਂਸਾਂ ਅਤੇ 5 ਜ਼ਮੀਨੀ ਐਂਬੂਲੈਂਸ ਨਾਲ ਘਟਨਾ ਸਥਾਨ 'ਤੇ ਭੇਜਿਆ ਗਿਆ ਸੀ। ਪੈਰਾਮੈਡਿਕਸ ਨੇ ਮੌਕੇ 'ਤੇ 4 ਮਰੀਜ਼ਾਂ ਦਾ ਇਲਾਜ ਕੀਤਾ ਅਤੇ ਉਹਨਾਂ ਨੂੰ ਗੰਭੀਰ ਹਾਲਤ ਵਿੱਚ ਟੈਰਿਸ ਦੇ ਮਿਲਜ਼ ਮੈਮੋਰੀਅਲ ਹਸਪਤਾਲ ਲਿਜਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਸਿਹਤ ਅਥਾਰਟੀ ਨੇ ਇੱਕ ਲਿਖਤੀ ਬਿਆਨ ਵਿੱਚ ਕਿਹਾ ਕਿ ਸਾਡੀ ਹਮਦਰਦੀ ਇਸ ਵਿੱਚ ਸ਼ਾਮਿਲ ਲੋਕਾਂ ਦੇ ਪਰਿਵਾਰ ਅਤੇ ਦੋਸਤਾਂ ਨਾਲ ਹੈ। ਅਸੀਂ ਮਿਲਜ਼ ਮੈਮੋਰੀਅਲ ਦੇ ਸਟਾਫ ਅਤੇ ਮੈਡੀਕਲ ਸਟਾਫ ਦਾ ਵੀ ਧੰਨਵਾਦ ਕਰਨਾ ਚਾਹੁੰਦੇ ਹਾਂ, ਜਿਨ੍ਹਾਂ ਨੇ ਵਧੀਆ ਸੰਭਵ ਦੇਖਭਾਲ ਨੂੰ ਯਕੀਨੀ ਬਣਾਉਣ ਲਈ ਤੁਰੰਤ ਅਤੇ ਹਮਦਰਦੀ ਨਾਲ ਜਵਾਬ ਦਿੱਤਾ। 27 ਸਾਲ ਦੇ ਗੁਰਜੰਟ ਸਿੰਘ ਪੁੱਤਰ ਦਲਬੀਰ ਸਿੰਘ ਵਾਸੀ ਅੰਮ੍ਰਿਤਸਰ ਦੇ ਪਿੰਡ ਬੁਤਾਲਾ ਦੀ ਕੈਨੇਡਾ ਦੇ ਬ੍ਰਿਟਿਸ਼ ਕੋਲੰਬੀਆ ਸੂਬੇ ਦੇ ਸ਼ਹਿਰ ਫਰਨੀ ਨੇੜੇ ਵਾਪਰੇ ਸੜਕ ਹਾਦਸੇ ਵਿੱਚ ਮੌਤ ਹੋ ਗਈ। ਪਿੰਡ ਬੁਤਾਲਾ ਵਿਖੇ ਗੁਰਜੰਟ ਸਿੰਘ ਦੇ ਪਿਤਾ ਦਲਬੀਰ ਸਿੰਘ ਨੇ ਦੱਸਿਆ ਕਿ ਉਹਨਾਂ ਦਾ ਬੇਟਾ 4 ਸਾਲ ਪਹਿਲਾਂ ਸਿੰਗਾਪੁਰ ਗਿਆ ਸੀ ਅਤੇ ਅਜੇ ਉਹ ਆਪਣੀ ਛੋਟੀ ਭੈਣ ਪ੍ਰਭਜੋਤ ਕੌਰ ਦਾ ਵਿਆਹ ਕਰਕੇ 7 ਮਹੀਨੇ ਪਹਿਲਾਂ ਹੀ ਕੈਨੇਡਾ ਗਿਆ ਸੀ। ਇਸ ਮੌਕੇ ਬਾਪ ਦਲਬੀਰ ਸਿੰਘ ਅਤੇ ਮਾਤਾ ਕੁਲਵਿੰਦਰ ਕੌਰ ਨੇ ਹਲਕਾ ਵਿਧਾਇਕ ਦਲਬੀਰ ਸਿੰਘ ਟੌਂਗ ਅਤੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਦੇ ਬੇਟੇ ਗੁਰਜੰਟ ਸਿੰਘ ਦੀ ਲਾਸ਼ ਪੰਜਾਬ ਲਿਆਂਦੀ ਜਾਵੇ ਤਾਂ ਕਿ ਉਹ ਆਪਣੇ ਪੁੱਤਰ ਦਾ ਆਪਣੇ ਹੱਥੀਂ ਸੰਸਕਾਰ ਪਿੰਡ ਬੁਤਾਲਾ ਵਿਖੇ ਕਰ ਸਕਣ। ਸਰੀ 'ਚ ਅੱਗ ਲੱਗਣ ਕਾਰਨ ਇੱਕ ਵਿਅਕਤੀ ਅਤੇ 2 ਪਾਲਤੂ ਜਾਨਵਰਾਂ ਦੀ ਮੌਤ ਹੋ ਗਈ। ਸਰੀ RCMP ਮੁਤਾਬਕ ਇਹ ਹਾਦਸਾ ਸ਼ਹਿਰ ਦੇ ਨਿਊਟਨ ਇਲਾਕੇ 'ਚ ਪੈਂਦੇ 71A Avenue ਅਤੇ 134A Street 'ਤੇ ਵਾਪਰਿਆ। ਪੁਲਿਸ ਨੇ ਦੱਸਿਆ ਕਿ ਉਹਨਾਂ ਨੂੰ ਸੋਮਵਾਰ ਸਵੇਰੇ ਕਰੀਬ 3:30 ਵਜੇ ਇਸ ਹਾਦਸੇ ਦੀ ਸੂਚਨਾ ਮਿਲੀ। RCMP ਦਾ ਕਹਿਣਾ ਹੈ ਕਿ ਫਾਇਰ ਫਾਈਟਰਸ ਅਤੇ BC ਐਮਰਜੈਂਸੀ ਹੈਲਥ ਸਰਵਿਸਿਜ਼ ਦੀਆਂ ਕੋਸ਼ਿਸ਼ਾਂ ਦੇ ਬਾਵਜੂਦ ਵੀ ਘਰ 'ਚੋਂ ਮਿਲਿਆ 54 ਸਾਲਾ ਵਿਅਕਤੀ ਬਚ ਨਹੀਂ ਸਕਿਆ। 2 ਪਾਲਤੂ ਜਾਨਵਰਾਂ ਦੀ ਵੀ ਮੌਤ ਹੋ ਗਈ। ਹਾਲਾਂਕਿ ਇਹ ਅਸਪਸ਼ਟ ਹੈ ਕਿ ਇਹ ਜਾਨਵਰ ਕਿਹੜੇ ਸਨ। ਪੁਲਿਸ ਨੇ ਪੀੜਿਤ ਦੀ ਪਹਿਚਾਣ ਨੂੰ ਲੈ ਕੇ ਕੋਈ ਵੀ ਜਾਣਕਾਰੀ ਨਹੀਂ ਦਿੱਤੀ ਹੈ। ਜਾਂਚਕਰਤਾਵਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਪਤਾ ਲਗਾਇਆ ਕਿ ਅੱਗ ਲੱਗਣ ਦਾ ਕਾਰਨ ਸ਼ੱਕੀ ਨਹੀਂ ਸੀ। RCMP ਨੇ ਕਿਹਾ ਕਿ ਅੱਗ ਬੁਝਾਊ ਵਿਭਾਗ ਹੋਰ ਜਾਣਕਾਰੀ ਹਾਸਲ ਕਰਨ ਲਈ ਕੰਮ ਕਰ ਰਿਹਾ ਹੈ। ਮਾਊਂਟਿਜ਼ ਨੇ ਆਮ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇਕਰ ਕਿਸੇ ਕੋਲ ਵੀ ਇਸ ਹਾਦਸੇ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਹੈ ਤਾਂ ਉਹ ਤੁਰੰਤ ਪੁਲਿਸ ਨਾਲ ਸੰਪਰਕ ਕਰੇ। ਨਾਰਥ ਯਾਰਕ 'ਚ ਸਥਿਤ ਇੱਕ ਘਰ 'ਚ ਕਥਿਤ ਤੌਰ 'ਤੇ ਕਾਰਬਨ ਮੋਨੋਆਕਸਾਈਡ ਦੇ ਸੰਪਰਕ 'ਚ ਆਉਣ ਤੋਂ ਬਾਅਦ ਇੱਕ ਮਹਿਲਾ ਦੀ ਹਾਲਤ ਗੰਭੀਰ ਹੋ ਗਈ, ਜਿਸ ਨੂੰ ਕਿ ਹਸਪਤਾਲ ਲਿਜਾਇਆ ਗਿਆ। ਮਿਲੀ ਜਾਣਕਾਰੀ ਮੁਤਾਬਕ ਇਹ ਘਟਨਾ ਗ੍ਰੇਸਫੀਲਡ ਐਵੈਨਿਊ 'ਤੇ ਸਥਿਤ ਇੱਕ ਰਿਹਾਇਸ਼ 'ਤੇ ਵਾਪਰੀ, ਜਿਹੜੀ ਕਿ ਕੀਲ ਸਟਰੀਟ ਅਤੇ ਲਾਰੈਂਸ ਐਵੈਨਿਊ ਵੈਸਟ ਦੇ ਨੇੜੇ ਹੈ। ਟੋਰਾਂਟੋ ਫਾਇਰ ਮੁਤਾਬਕ ਮੌਕੇ 'ਤੇ ਪਹੁੰਚੇ ਪੈਰਾਮੈਡਿਕਸ ਵੱਲੋਂ ਇੱਕ ਔਰਤ ਨੂੰ ਮੁੱਢਲੀ ਸਹਾਇਤਾ ਦੇਣ ਮਗਰੋਂ ਹਸਪਤਾਲ ਲਿਜਾਇਆ ਗਿਆ। ਪੈਰਾਮੈਡਿਕਸ ਮੁਤਾਬਕ ਪੀੜਿਤਾ ਦੀ ਉਮਰ 20 ਸਾਲ ਜਾਂ ਉਸਦੇ ਆਸ ਪਾਸ ਜਾਂ ਉਸ ਤੋਂ ਉੱਪਰ ਹੈ। ਉਹਨਾਂ ਨੇ ਦੱਸਿਆ ਕਿ ਘਟਨਾ ਤੋਂ ਬਾਅਦ ਉਸਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਹਾਦਸੇ ਬਾਰੇ ਪਤਾ ਲੱਗਣ ਮਗਰੋਂ ਮੌਕੇ 'ਤੇ ਟੋਰਾਂਟੋ ਪੁਲਿਸ ਵੀ ਪਹੁੰਚੀ। ਕਾਰਜਕਾਰੀ ਪਲਟੂਨ ਚੀਫ ਡੱਗ ਜੌਨ ਸਟੋਨ ਨੇ ਇਸ ਘਟਨਾ ਤੋਂ ਬਾਅਦ ਸਾਰੇ ਲੋਕਾਂ ਨੂੰ ਇਹ ਯਕੀਨੀ ਬਣਾਉਣ ਲਈ ਕਿਹਾ ਹੈ ਕਿ ਉਹ ਇਸ ਗੱਲ ਦਾ ਧਿਆਨ ਰੱਖਣ ਕਿ ਉਹਨਾਂ ਦੇ ਘਰਾਂ 'ਚ ਨਾ ਸਿਰਫ ਸਮੋਕ ਡਿਟੈਕਟਰ ਸਗੋਂ ਕਾਰਬਨ ਡਾਈਆਕਸਾਈਡ ਡਿਟੈਕਟਰ ਵੀ ਸਾਰੇ ਪੱਧਰਾਂ 'ਤੇ ਕੰਮ ਕਰ ਰਹੇ ਹੋਣ। ਇੱਕ ਵਿਅਕਤੀ ਵੱਲੋਂ ਵੱਡੇ ਛੁਰੇ ਨਾਲ ਹਮਲਾ ਕਰਨ ਕਰਕੇ ਇੱਕ ਨੌਜਵਾਨ ਜ਼ਖਮੀ ਹੋ ਗਿਆ। ਇਹ ਜਾਣਕਾਰੀ ਟੋਰਾਂਟੋ ਪੁਲਿਸ ਵੱਲੋਂ ਦਿੱਤੀ ਗਈ। ਦੁਪਹਿਰੇ 3:30 ਵਜੇ ਦੇ ਨੇੜੇ ਤੇੜੇ ਨਾਰਥ ਯਾਰਕ ਵਿੱਚ ਬਾਥਰਸਟ ਸਟਰੀਟ ਤੇ ਫਿੰਚ ਐਵੈਨਿਊ ਵੈਸਟ ਇਲਾਕੇ ਵਿੱਚ ਪੁਲਿਸ ਨੂੰ ਇੱਕ ਵਿਅਕਤੀ ਕੋਲ ਵੱਡਾ ਛੁਰਾ ਹੋਣ ਦੀਆਂ ਖਬਰਾਂ ਦੇ ਕੇ ਸੱਦਿਆ ਗਿਆ। ਪੁਲਿਸ ਨੇ ਦੱਸਿਆ ਕਿ ਇੱਕ ਨੌਜਵਾਨ ਨੂੰ ਜ਼ਖਮੀ ਹਾਲਤ ਵਿੱਚ ਹਸਪਤਾਲ ਲਿਜਾਇਆ ਗਿਆ। ਪੁਲਿਸ ਨੇ ਦੱਸਿਆ ਕਿ ਇੱਕ ਹੋਰ ਵਿਅਕਤੀ ਵੀ ਇਸ ਸ਼ੱਕੀ ਦੇ ਹਮਲੇ ਦਾ ਸ਼ਿਕਾਰ ਹੋਇਆ, ਪਰ ਉਸਦਾ ਪਤਾ ਨਹੀਂ ਲੱਗ ਸਕਿਆ। ਦੁਪਹਿਰ ਨੂੰ ਨਾਰਥ ਵਿਊ ਹਾਈਟਸ ਸੈਕੰਡਰੀ ਸਕੂਲ ਵਿੱਚ ਲੌਕਡਾਊਨ ਲਗਾ ਦਿੱਤਾ ਗਿਆ, ਪਰ ਬਾਅਦ ਵਿੱਚ ਇਸ ਲੌਕਡਾਊਨ ਨੂੰ ਹਟਾ ਲਿਆ ਗਿਆ ਅਤੇ ਵਿਦਿਆਰਥੀਆਂ ਨੂੰ ਬਾਹਰ ਜਾਣ ਦੀ ਇਜਾਜ਼ਤ ਦੇ ਦਿੱਤੀ ਗਈ। ਮਾਪਿਆਂ ਨੂੰ ਲਿਖੇ ਪੱਤਰ ਵਿੱਚ ਸਕੂਲ ਦੇ ਪ੍ਰਿੰਸੀਪਲ ਐਲੀਸਨ ਮੈਕਲੇ ਕਲਨ ਨੇ ਲਿਖਿਆ ਕਿ ਬਹੁਤੇ ਵਿਦਿਆਰਥੀ ਅਤੇ ਸਟਾਫ ਲੌਕਡਾਊਨ ਤੋਂ ਪਹਿਲਾਂ ਹੀ ਜਾ ਚੁੱਕਿਆ ਸੀ। ਪੁਲਿਸ ਦੇ ਬੁਲਾਰੇ ਨੇ ਦੱਸਿਆ ਕਿ ਇਹ ਘਟਨਾ ਸਕੂਲ ਦੀ ਪ੍ਰਾਪਰਟੀ ਨੇੜੇ ਵਾਪਰੀ ਸੀ, ਇਸ ਲਈ ਅਹਿਤਿਆਤਨ ਲੌਕਡਾਊਨ ਲਗਾਇਆ ਗਿਆ। ਪੁਲਿਸ ਅਧਿਕਾਰੀਆਂ ਵੱਲੋਂ ਅਜਿਹੇ ਸ਼ੱਕੀ ਦੀ ਭਾਲ ਕੀਤੀ ਜਾ ਰਹੀ ਹੈ ਜਿਸ ਨੂੰ ਹੌਰਰ ਮੂਵੀ ਵਾਲਾ ਚਿੱਟੇ ਰੰਗ ਦਾ ਸਕੀ ਮਾਸਕ ਅਤੇ ਕਾਲੇ ਰੰਗ ਦੇ ਕੱਪੜੇ ਪਾਇਆ ਵੇਖਿਆ ਗਿਆ। ਅਜੇ ਇਹ ਸਪਸ਼ਟ ਨਹੀਂ ਹੋ ਸਕਿਆ ਕਿ ਸ਼ੱਕੀ ਕਿਤੇ ਹਾਈ ਸਕੂਲ ਦਾ ਵਿਦਿਆਰਥੀ ਤਾਂ ਨਹੀਂ ਸੀ।
ਕਿਚਨਰ ਦੇ ਨੇੜਿਓਂ 70,000 ਡਾਲਰ ਮੁੱਲ ਦੇ ਪਿਸਤੇ ਚੋਰੀ ਕਰਨ ਵਾਲੇ ਚੋਰਾਂ ਦੀ ਪੁਲਿਸ ਭਾਲ ਕਰ ਰਹੀ ਹੈ। ਜਾਂਚਕਾਰਾਂ ਅਨੁਸਾਰ ਸੁੱਕੇ ਮੇਵਿਆਂ ਦੇ ਸਬੰਧ ਵਿੱਚ ਇਸ ਸੀਜ਼ਨ ਵਿੱਚ ਹੋਈ ਇਹ ਦੂਜੀ ਚੋਰੀ ਹੈ। ਵਾਟਰਲੂ ਰੀਜਨਲ ਪੁਲਿਸ ਨੇ ਦੋਸ਼ ਲਾਇਆ ਕਿ ਸ਼ੱਕੀਆਂ ਵੱਲੋਂ ਇੱਕ ਟਰਾਂਸਪੋਰਟ ਟਰੱਕ ਤੇ ਟ੍ਰੇਲਰ ਨੂੰ ਕਿਚਨਰ ਦੇ ਪੱਛਮ ਵੱਲ ਬੇਡਨ ਟਾਊਨ ਤੋਂ ਰਾਤੀ 9:30 ਵਜੇ ਚੋਰੀ ਕਰ ਲਿਆ ਗਿਆ। ਪੁਲਿਸ ਨੇ ਦੱਸਿਆ ਕਿ ਇਹ ਟਰੱਕ 70,000 ਡਾਲਰ ਦੇ ਪਿਸਤਿਆਂ ਨਾਲ ਭਰਿਆ ਹੋਇਆ ਸੀ। ਪੁਲਿਸ ਅਨੁਸਾਰ ਨਵੰਬਰ ਵਿੱਚ ਵੀ ਇਸ ਤਰ੍ਹਾਂ ਦੀ ਹੀ ਘਟਨਾ ਵਾਪਰੀ ਸੀ ਤੇ ਸ਼ੱਕੀ ਅਖਰੋਟਾਂ ਨਾਲ ਭਰਿਆ ਟਰੱਕ ਤੇ ਟ੍ਰੇਲਰ ਚੋਰੀ ਕਰਕੇ ਲੈ ਗਏ ਸਨ। ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਸਾਬਕਾ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਵਕੀਲਾਂ ਨੇ ਚੇਤਾਵਨੀ ਦਿੱਤੀ ਹੈ ਕਿ ਜੇ ਇਸ ਸਾਲ ਹੋਣ ਵਾਲੀ ਰਾਸ਼ਟਰਪਤੀ ਚੋਣ ਲਈ ਟਰੰਪ ਨੂੰ ਚੋਣ ਲੜਨ ਤੋਂ ਰੋਕਣ ਦੀ ਇਜਾਜ਼ਤ ਸੂਬਿਆਂ ਨੂੰ ਦਿੱਤੀ ਗਈ ਤਾਂ ਅਰਾਜਕਤਾ ਤੇ ਅਸ਼ਾਂਤੀ ਵਾਲੀ ਸਥਿਤੀ ਪੈਦਾ ਹੋ ਸਕਦੀ ਹੈ। ਟਰੰਪ ਦੇ ਵਕੀਲਾਂ ਨੇ ਅਮਰੀਕਾ ਦੀ ਸੁਪਰੀਮ ਕੋਰਟ 'ਚ ਦਾਇਰ ਅਰਜ਼ੀ 'ਚ ਇੱਕ ਗੱਲ ਆਖੀ ਹੈ। ਇਸ 'ਚ ਤਰਕ ਦਿੱਤਾ ਗਿਆ ਹੈ ਕਿ ਸੁਪਰੀਮ ਕੋਰਟ ਨੂੰ ਕੋਲੋਰਾਡੋ ਦੇ ਫੈਸਲੇ ਨੂੰ ਪਲਟ ਦੇਣਾ ਚਾਹੀਦਾ ਹੈ ਕਿਉਂਕਿ ਟਰੰਪ ਸੰਵਿਧਾਨ ਦੀ ਧਾਰਾ 3 'ਚ ਦਿੱਤੇ ਨਿਯਮ ਅਧੀਨ ਨਹੀਂ ਆਉਂਦੇ। ਇਸ 'ਚ ਕਿਹਾ ਗਿਆ ਹੈ ਕਿ ਰਾਸ਼ਟਰਪਤੀ ਅਮਰੀਕਾ ਦਾ ਅਧਿਕਾਰੀ ਨਹੀਂ ਹੁੰਦਾ। ਪਿਛਲੇ ਮਹੀਨੇ ਕੋਲੋਰਾਡੋ ਦੀ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਟਰੰਪ ਸੰਵਿਧਾਨਿਕ ਤੌਰ 'ਤੇ 2024 ਦੀ ਚੋਣ ਲੜਨ ਦੇ ਯੋਗ ਨਹੀਂ ਨੇ ਕਿਉਂਕਿ ਉਹਨਾਂ ਦਾ 6 ਜਨਵਰੀ 2021 ਦਾ ਵਿਹਾਰ ਵਿਦਰੋਹੀਆਂ ਦੇ ਅਹੁਦਾ ਧਾਰਨ ਕਰਨ 'ਤੇ ਪਾਬੰਦੀ ਵਾਲੀ 14ਵੀਂ ਸੋਧ ਦੇ ਅਧੀਨ ਆਉਂਦਾ ਹੈ। ਵਕੀਲਾਂ ਨੇ ਕਿਹਾ ਕਿ ਜੇ ਕੋਲੋਰਾਡੋ ਵਾਂਗ ਹੋਰਨਾਂ ਸੂਬਿਆਂ ਦੀ ਕੋਰਟ ਦੇ ਅਧਿਕਾਰੀ ਰਿਪਬਲਿਕਨ ਪਾਰਟੀ ਤੋਂ ਚੋਣ ਲੜਨ ਦੇ ਮਜ਼ਬੂਤ ਦਾਅਵੇਦਾਰ ਟਰੰਪ ਦਾ ਨਾਂ ਪ੍ਰਾਇਮਰੀ ਚੋਣ ਤੋਂ ਹਟਾਉਣ ਦਾ ਫੈਸਲਾ ਲੈਂਦੇ ਨੇ ਤਾਂ ਅਰਾਜਕਤਾ ਦੀ ਸਥਿਤੀ ਪੈਦਾ ਹੋਵੇਗੀ। ਇਸ ਦਰਮਿਆਨ ਵਾਸ਼ਿੰਗਟਨ ਸਟੇਟ ਦੀ ਪ੍ਰਾਇਮਰੀ ਚੋਣ 'ਚ ਸ਼ਾਮਿਲ ਹੋਣ ਤੋਂ ਟਰੰਪ ਨੂੰ ਰੋਕਣ ਦੀ ਕੋਸ਼ਿਸ਼ ਨੂੰ ਇੱਕ ਕੋਰਟ ਨੇ ਖਾਰਿਜ ਕਰ ਦਿੱਤਾ ਹੈ। ਇਸ ਸੰਬੰਧੀ ਦਾਇਰ ਕੀਤੀ ਗਈ ਪਟੀਸ਼ਨ 'ਚ ਕਿਹਾ ਗਿਆ ਸੀ ਕਿ ਕੈਪੀਟਲ ਹਿੰਸਾ ਮਾਮਲੇ ਕਾਰਨ ਉਹ ਇਸ ਦੇ ਲਈ ਅਯੋਗ ਨੇ। ਫਲੋਰੀਡਾ ਦੇ ਗਵਰਨਰ ਰੋਨਾਲਡ ਡਿਸੈਂਟਿਸ ਨੇ ਐਤਵਾਰ ਨੂੰ ਰਿਪਬਲਿਕਨ ਪਾਰਟੀ ਵੱਲੋਂ ਰਾਸ਼ਟਰਪਤੀ ਅਹੁਦੇ ਦਾ ਉਮੀਦਵਾਰ ਬਣਨ ਦੀ ਦੌੜ ਤੋਂ ਹਟਣ ਅਤੇ ਪਾਰਟੀ ਦੇ ਉਮੀਦਵਾਰ ਵਜੋਂ ਸਾਬਕਾ ਰਾਸ਼ਟਰਪਤੀ ਡੋਨਲਡ ਟਰੰਪ ਦਾ ਸਮਰਥਨ ਕਰਨ ਦਾ ਐਲਾਨ ਕੀਤਾ। ਭਾਰਤੀ ਅਮਰੀਕੀ ਅਤੇ ਦੱਖਣੀ ਕੈਰੋਲੀਨਾ ਦੀ ਸਾਬਕਾ ਗਵਰਨਰ ਨਿੱਕੀ ਹੈਲੀ ਇੱਕ ਲੌਤੀ ਰਿਪਬਲਿਕਨ ਨੇਤਾ ਹੈ ਜੋ ਟਰੰਪ ਦੇ ਖਿਲਾਫ਼ ਉਮੀਦਵਾਰ ਬਣਨ ਦੀ ਦੌੜ ਵਿੱਚ ਸ਼ਾਮਲ ਹੈ। ਜਨਵਰੀ 2017 ਤੋਂ ਜਨਵਰੀ 2021 ਤੱਕ ਵਾਈਟ ਹਾਊਸ ਵਿੱਚ ਰਹੇ ਟਰੰਪ ਨੂੰ 2020 ਦੀਆਂ ਚੋਣਾਂ ਵਿੱਚ ਮੌਜੂਦਾ ਰਾਸ਼ਟਰਪਤੀ ਜੋ ਬਾਈਡਨ ਨੇ ਹਰਾਇਆ ਸੀ। ਰਿਪਬਲਿਕਨ ਪਾਰਟੀ ਦਾ ਉਮੀਦਵਾਰ ਬਣਨ ਦੀ ਦੌੜ ਵਿੱਚ ਟਰੰਪ ਅਜੇ ਵੀ ਸਭ ਤੋਂ ਅੱਗੇ ਨੇ ਅਤੇ ਪਾਰਟੀ ਦੇ ਜ਼ਿਆਦਾਤਰ ਮੈਂਬਰ ਉਹਨਾਂ ਦਾ ਹੀ ਸਮਰਥਨ ਕਰ ਰਹੇ ਨੇ। ਉਹਨਾਂ ਨੇ ਪਿਛਲੇ ਹਫ਼ਤੇ ਆਇਓਵਾ ਕੌਕਸ ਵਿੱਚ ਜਿੱਤ ਹਾਸਲ ਕੀਤੀ ਸੀ ਅਤੇ ਨਿਊ ਹੈਮਸ਼ਾਇਰ ਵਿੱਚ ਪ੍ਰਾਇਮਰੀ ਚੋਣਾਂ ਵਿੱਚ ਅੱਗੇ ਚੱਲ ਰਹੇ ਨੇ ਜਿੱਥੇ 23 ਜਨਵਰੀ ਯਾਨੀ ਅੱਜ ਵੋਟਿੰਗ ਹੋਣੀ ਹੈ। ਪ੍ਰਾਇਮਰੀ ਚੋਣ ਆਮ ਚੋਣਾਂ ਵਿੱਚ ਆਪਣੀ ਸਿਆਸੀ ਪਾਰਟੀ ਦੀ ਨੁਮਾਇੰਦਗੀ ਕਰਨ ਲਈ ਉਮੀਦਵਾਰਾਂ ਦੀ ਚੋਣ ਕਰਨ ਦੀ ਪ੍ਰਕਿਰਿਆ ਹੈ। ਕਦੇ ਟਰੰਪ ਲਈ ਸਖ਼ਤ ਚੁਣੌਤੀ ਵਜੋਂ ਦੇਖੇ ਜਾਣ ਵਾਲੇ ਡਿਸੈਂਟਿਸ ਦੇ ਹਟਣ ਨਾਲ ਹੁਣ ਰਿਪਬਲਿਕਨ ਪਾਰਟੀ ਵਿੱਚ ਮੁਕਾਬਲਾ ਟਰੰਪ ਅਤੇ ਹੈਲੀ ਵਿਚਾਲੇ ਹੋ ਗਿਆ। ਸਿਆਸੀ ਵਿਸ਼ਲੇਸ਼ਕਾਂ ਦਾ ਮੰਨਣਾ ਹੈ ਕਿ ਸਾਬਕਾ ਰਾਸ਼ਟਰਪਤੀ ਰਿਪਬਲਿਕਨ ਪਾਰਟੀ ਦਾ ਉਮੀਦਵਾਰ ਬਣਨ ਲਈ ਤਿਆਰ ਨੇ ਅਤੇ ਨਵੰਬਰ 2024 ਦੀ ਰਾਸ਼ਟਰਪਤੀ ਚੋਣ 2020 ਦੀਆਂ ਚੋਣਾਂ ਵਾਂਗ ਟਰੰਪ ਬਨਾਮ ਬਾਈਡਨ ਹੋਵੇਗੀ। ਡਿਸੈਂਟਿਸ ਨੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ 'ਤੇ ਪੋਸਟ ਕੀਤੀ ਇੱਕ ਵੀਡੀਓ ਸੰਦੇਸ਼ ਵਿੱਚ ਕਿਹਾ, ਆਇਓਵਾ ਵਿੱਚ ਦੂਜੇ ਸਥਾਨ 'ਤੇ ਰਹਿਣ ਤੋਂ ਬਾਅਦ ਅਸੀਂ ਆਪਣੇ ਅਗਲੇ ਕਦਮਾਂ ਬਾਰੇ ਚਰਚਾ ਕੀਤੀ। ਜੇਕਰ ਅਨੁਕੂਲ ਨਤੀਜਾ ਪ੍ਰਾਪਤ ਕਰਨ ਲਈ ਕੁਝ ਹੁੰਦਾ ਤਾਂ ਮੈਂ ਕਰ ਸਕਦਾ ਸੀ ਅਤੇ ਮੈਂ ਕਰਾਂਗਾ, ਪਰ ਜੇਕਰ ਸਾਨੂੰ ਜਿੱਤ ਦਾ ਯਕੀਨ ਨਹੀਂ ਹੈ ਤਾਂ ਮੈਂ ਆਪਣੇ ਸਮਰਥਕਾਂ ਨੂੰ ਆਪਣਾ ਸਮਾਂ ਅਤੇ ਪੈਸਾ ਖਰਚ ਕਰਨ ਲਈ ਨਹੀਂ ਕਹਿ ਸਕਦਾ। ਇਸ ਦੇ ਮੱਦੇਨਜ਼ਰ ਮੈਂ ਅੱਜ ਆਪਣੀ ਮੁਹਿੰਮ ਨੂੰ ਮੁਅੱਤਲ ਕਰ ਰਿਹਾ। ਉਹਨਾਂ ਕਿਹਾ, ਮੇਰੇ ਲਈ ਇਹ ਸਪਸ਼ਟ ਹੋ ਗਿਆ ਕਿ ਜ਼ਿਆਦਾਤਰ ਰਿਪਬਲਿਕਨ ਪ੍ਰਾਇਮਰੀ ਵੋਟਰ ਡੋਨਲਡ ਟਰੰਪ ਨੂੰ ਇੱਕ ਹੋਰ ਮੌਕਾ ਦੇਣਾ ਚਾਹੁੰਦੇ ਨੇ। ਮੇਰੀ ਟਰੰਪ ਨਾਲ ਕਈ ਮੁੱਦਿਆਂ 'ਤੇ ਅਸਹਿਮਤੀ ਹੈ, ਪਰ ਉਹ ਮੌਜੂਦਾ ਰਾਸ਼ਟਰਪਤੀ ਜੋ ਬਾਈਡਨ ਨਾਲੋਂ ਬਿਹਤਰੀਨ ਨੇ। ਮੈਂ ਰਿਪਬਲਿਕਨ ਉਮੀਦਵਾਰ ਦਾ ਸਮਰਥਨ ਕਰਨ ਦਾ ਵਾਅਦਾ ਕੀਤਾ, ਟਰੰਪ ਨੂੰ ਮੇਰਾ ਸਮਰਥਨ ਹੈ। ਟਰੰਪ ਨੇ ਡਿਸੈਂਟਿਸ ਦੇ ਆਪਣੀ ਉਮੀਦਵਾਰੀ ਵਾਪਸ ਲੈਣ ਦਾ ਸਵਾਗਤ ਕੀਤਾ। ਉਹਨਾਂ ਕਿਹਾ, ਮੈਂ ਰੋਨਾਲਡ ਡਿਸੈਂਟਿਸ ਦਾ ਧੰਨਵਾਦ ਕਰਨਾ ਚਾਹੁੰਦਾ ਅਤੇ ਉਸਨੂੰ ਇੱਕ ਵਧੀਆ ਕੰਮ ਲਈ ਵਧਾਈ ਦੇਣਾ ਚਾਹੁੰਦਾ। ਉਹ ਬਹੁਤ ਦਿਆਲੂ ਨੇ ਅਤੇ ਉਹਨਾਂ ਨੇ ਮੇਰਾ ਸਮਰਥਨ ਕੀਤਾ। ਮੈਂ ਇਸ ਦੀ ਸ਼ਲਾਘਾ ਕਰਦਾ ਅਤੇ ਮੈਂ ਉਹਨਾਂ ਨਾਲ ਕੰਮ ਕਰਨ ਲਈ ਉਤਸ਼ਾਹਿਤ ਹਾਂ। ਉੱਥੇ ਹੀ ਹੈਲੀ ਨੇ ਕਿਹਾ ਕਿ ਉਹ ਦੌੜ 'ਚ ਬਣੀ ਰਹੇਗੀ। ਉਹਨਾਂ ਕਿਹਾ, ਮੈਂ ਡਿਸੈਂਟਿਸ ਨੂੰ ਦੱਸਣਾ ਚਾਹੁੰਦੀ ਹਾਂ ਕਿ ਉਹਨਾਂ ਨੇ ਚੰਗਾ ਮੁਕਾਬਲਾ ਕੀਤਾ, ਉਹ ਬਹੁਤ ਚੰਗੇ ਗਵਰਨਰ ਰਹੇ ਨੇ ਅਤੇ ਅਸੀਂ ਉਹਨਾਂ ਨੂੰ ਸ਼ੁਭਕਾਮਨਾਵਾਂ ਦਿੰਦੇ ਹਾਂ। ਨਿਊ ਹੈਮਸ਼ਾਇਰ ਵਿੱਚ 2024 ਅਮਰੀਕੀ ਰਾਸ਼ਟਰਪਤੀ ਚੋਣਾਂ ਲਈ ਪ੍ਰਾਇਮਰੀ ਵੋਟਿੰਗ ਮੰਗਲਵਾਰ ਨੂੰ ਡਿਕਸ ਵਿਲੇ ਨੌਚ ਦੇ ਦੂਰ ਦੁਰਾਡੇ ਦੇ ਭਾਈਚਾਰੇ ਵਿੱਚ ਪਾਈਆਂ ਗਈਆਂ ਪਹਿਲੀਆਂ ਵੋਟਾਂ ਨਾਲ ਸ਼ੁਰੂ ਹੋਈ, ਜਿਸ ਵਿੱਚ ਸਾਬਕਾ ਰਾਸ਼ਟਰਪਤੀ ਡੋਨਲਡ ਟਰੰਪ ਅਤੇ ਸਾਬਕਾ ਅਮਰੀਕੀ ਡੈਮੋਕਰੇਟ ਨਿੱਕੀ ਹੈਲੀ ਵਿਚਾਲੇ ਟਕਰਾਅ ਦੀ ਸਥਿਤੀ ਪੈਦਾ ਹੋ ਗਈ ਸੀ। ਪਿਛਲੇ ਹਫ਼ਤੇ ਆਇਓਵਾ ਰਿਪਬਲਿਕਨ ਕੌਕਸ ਚੋਣ ਨੂੰ ਆਸਾਨੀ ਨਾਲ ਜਿੱਤਣ ਵਾਲੇ ਟਰੰਪ ਨੂੰ
संयुक्त राष्ट्र च राजदूत रही दक्षणी कैरोलीना दी साबका गवर्नर हैली तो न्यू हैम्पशायर विच नेड़े देखे गए प्रदर्शन विच सख्त चुनौती का सामना करना पै रहा है। न्यू हैम्पशायर के उत्तरी हिस्से विच स्थित अते कैनेडियन सरहद के नेड़े स्थित डिक्स बिले नॉच विच सिर्फ 6 रजिस्टर्ड वोटर ने अते उन्हां सारयां ने दहाकियां पुरानी परंपरा नूं जारी रखते हुए अद्धी रात तो बाद वोट पाई। राज विच होर चोणां बाद विच दिन विच होणगियां अते शाम नूं खत्म हो जाणगियां। वाशिंगटन पोस्ट मॉनमाउथ यूनिवर्सिटी के एक नवे पोल विच पाया गया कि न्यू हैम्पशायर विच संभावित प्राइमरी वोटरां विचों 52% ट्रंप का समर्थन करते हैं जदों कि 34% हैली का समर्थन कर रहे हैं। यह दसन योग है कि यह सर्वेखन एतवार को डिसेंटिस की घोषणा तो पहला पूरा किया गया सी कि वह अपनी मुहिम को मुअत्तल कर रहा सी अते ट्रंप का समर्थन कर रहा सी। जलंधर के नारी निकेतन च 3 साल शरीरक अते मानसिक तौर पर दिव्यांग बच्ची की मदद लई अमरीका स्थित एक जोड़ा मदद लई अगे आया है। जोड़ा इत्थे बच्ची नू गोद लैन आया है जिसकी रस्मी प्रक्रिया पूरी हो चुकी है। कुड़ी दे सिर अते शरीर ते जलन दे निशान ने क्योंकि उसके माता पिता ने कथित तौर पर उस नू कपूरथला रेलवे स्टेशन ते सुट्टन तो पहला आत्मदाह करन दी कोशिश कीती सी पर शायद किस्मत उस दे नाल है क्योंकि उस नू होमवुड अमरीका विच नवा घर मिल गया है। अमरीका दे होमवुड दे रहन वाले मैथ्यू टू यार्क अते उसकी पत्नी रेचल एलीन स्टैप यार्क जो कि पहला ही 2 बच्चों के माता पिता ने जदों उन्होंने इस दे मामले बारे पता लगा तो विशेष लोड़ा वाले बच्चे नू गोद लैन लई भारत आए। डीसी विशेष सारंगल ने दसिया कि माता पिता ने बच्चे नू गोद लैन लई सेंट्रल अडोपशन रिसोर्स अथॉरिटी कोल पटीशन दायर की सी जिस तों बाद स्थानक प्रशासन ने बिनेकारा दी होम स्टडी रिपोर्टा मंगिया सन। सारे दस्तावेज़ों की पड़ताल तो बाद उसका केस गोद लैन लई योग पाया गया अते मापियां नू गोद लैन का सर्टिफिकेट जारी कर दिता है। अज सवेरे डीसी दफ्तर च बच्चे नू जोड़े दे हवाले कर दिता गया। सर्टिफिकेट जारी करन तो पहला मापियां नू प्रबंधकी कॉम्पलैक्स च बुला के इंटरव्यू लई गई। सरंगल ने कहा कि वह विशेष लोड़ा वाले बच्चे की परवरिश करन दे उदेश की शलाघा करते हैं। मैं गोद लैन दे बहुत सारे मामलों नाल नजिठे है पर यह एक खास मामला सी क्योंकि कोई भी मापे अजिहे बच्चे नू गोद नहीं लेना चाहते जिस कोल शरीरिक मानसिक चुनौतियां ने। इस मामले विच विडंबना यह है कि बच्चे के असल मापिया ने उस नाल बहुत बेरहमी नाल व्यवहार किया सी पर उसने पालन पोषण वाले मापे बहुत प्यार करन वाले अते देखभाल करन वाले ने। अज मैं सचमुच महसूस करदा कि मनुखता अजे भी जिंदा है। माता पिता ने कहा कि असी बच्चे दे आधार कार्ड अते पासपोर्ट वर्गे होर अधिकारित दस्तावेज़ा दी उड़ीक कर रहे हैं क्योंकि इस काम च कुछ हफ्ते लग सकते ने अते उदों तक असी इत्थे ही रहांगे। अमरीका दे शिकागो विच वख-वख घरां विच गोलीबारी दी घटना वापरी। इस गोलीबारी दौरान 7 लोगों की मौत हो गई। यह गोलीबारी जोलियट इलिनोइस विच वेस्ट एकर्स रोड दे 2200 ब्लॉक विच वापरी। इस घटना तो बाद दोषी खुद नू मारी गई बंदूक दी गोली नाल मृतक पाया गया। अधिकारियों ने पहला कहा सी कि उन्होंने एक खतरनाक शक्की दी भाल शुरू की है जिन्होंने उसकी पछाण रोमियो नैंस 23 साल वजो की सी जिस ने इलिनोइस दे जोलियट विच वेस्ट एकड़ रोड से 2 गुआंढी घर 7 लोगों नू गोली मार के मार दिता सी जो कि लगभग 35 किलोमीटर दक्षण पछम विच एक शहर है। जोलियट के पुलिस मुखी बिल इवानस ने कहा कि 2 वख-वख घरां विच होई गोलीबारी विच 7 लोगों की मौत हो गई। उसने अगे कहा मैं 29 साल तो पुलिस सेवा विच हाँ अते ए हुण तक दे सब तो दर्दनाक अपराधां विचों एक है। पुलिस विभाग ने कहा कि शक्की लाल रंग की टोयोटा कैमरी चला रहा सी अते उन्होंने शक्की की पछाण खतरनाक व्यक्ति वजों की सी। अधिकारियों ने दावा किया कि दोषी पीड़ितों नू जानता सी। मृतकों विचों एक की लाश एतवार नू विल काउंटी विच मिली। सोमवार नू 7 होर लोगों की मौत हो गई। अमरीका विच हर रोज़ गोलीबारी दीआं घटनावां सामने आउंदीआं रहिंदीआं ने। अंकड़ियां मुताबक इस साल के पहले 3 हफ्तों च गोलीबारी च 875 लोगों की मौत हो चुकी है। तो यह सन हुण तक दीआं खबरां। जांदे जांदे एक बार फिर नज़र पाउंदे आं मुख खबरां ते। कैनेडा च पढ़ाई करन दा सुपना देख रहे विद्यार्थियों नू झटका। स्टडी वीजा च 35% कटौती। वर्क परमिट लई भी शर्तां। कंजरवेटिवां दी चढ़त नू लिबरल चाहुंदे ने रोकणा। नवें सर्वेखण च कैनेडियनां दी सोच आई सामने। हैलीकॉप्टर हादसे च 3 लोगों की मौत। 4 की हालत गंभीर। ब्रिटिश कोलंबिया च वापरिया दर्दनाक हैलीकॉप्टर हादसा। अते कैनेडा च एक होर पंजाबी नौजवान की मौत। 7 महीने पहला ही भैण का विआह करके गया सी गुरजंट सिंह। इस नाल ही खबरां दा बुलेटिन खत्म हुंदा है। मैनूं रचना सेवक नूं दे दिओ इजाजत। तुसीं वेखदे रहो TV पंजाब।